ਲੁਧਿਆਣਾ ਦੇ ਪਿੰਡ ਝੰਡੇ ਵਿੱਚ ਇੱਕ ਕਾਲਜ ਵਿੱਚ ਪੜ੍ਹਨ ਵਾਲੀ ਅਫਰੀਕਨ ਮੂਲ ਦੀ ਲੜਕੀ ਮੋਮੋ ਦੇ ਨਾਲ ਉਸਦੇ ਅਫਰੀਕੀ ਮੂਲ ਦੇ ਮਿੱਤਰ ਵੱਲੋਂ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਬੰਧੀ ਮਿਲੀ ਜਾਣਕਾਰੀ ਅਨੁਸਾਰ ਲੜਕੀ ਮੋਮੋ ਨੂੰ ਉਸਦੇ ਦੋਸਤ ਨੇਪੋ ਫ੍ਰਾਂਸਿਸ ਮਸਾਇਕ ਨੇ ਬੀਤੀ ਰਾਤ ਹੋਸਟਲ ਸਥਿਤ ਆਪਣੇ ਕਮਰੇ ਵਿੱਚ ਬੁਲਾਇਆ, ਪਰ ਉਸ ਮੌਕੇ ਉਸਦੀ ਨੀਅਤ ਖਰਾਬ ਹੋ ਗਈ ਤੇ ਮੋਮੋ ਨਾਲ ਬਲਾਤਕਾਰ ਕਰ ਦਿੱਤਾ। ਮੋਮੋ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ ਤੇ ਪੁਲਿਸ ਨੇ ਨੇਪੋ ਖਿਲਾਫ ਧਾਰਾ 376 ਤਹਿਤ ਮਾਮਲਾ ਦਰਜ ਕਰਕੇ ਉਸਦੀ ਤਲਾਸ਼ ਸ਼ੁਰੂ ਕਰ ਦਿੱਤੀ ਹੈ। ਉਹਦੇ ਨਾਲ ਰੇਪ ਕੀਤਾ, ਉਹਦਾ ਇਹ ਹੈਗੀ ਲੜਕੀ ਸਾਊਥ ਅਫਰੀਕਾ ਤੋਂ, ਠੀਕ ਹੈ, ਅਤੇ ਲੜਕਾ ਵੀ ਸਾਊਥ ਅਫਰੀਕਾ ਤੋਂ, ਲੜਕੇ ਦਾ ਨਾਂ ਹੈ ਨੈਪੋ। ਉਹਨੇ ਇਸ ਨੂੰ ਰਾਤ ਨੂੰ ਹੋਸਟਲ 'ਚੋਂ ਬੁਲਾ ਕੇ ਅਤੇ ਇਹਦੇ ਨਾਲ ਰੇਪ ਕੀਤਾ। ਉਹ ਅਸੀਂ ਐੱਫ ਆਈ ਆਰ ਲੌਂਚ ਕਰਦੀ ਹੈ ਅਤੇ ਨੈਪੋ ਦੀ ਭਾਲ ਦੀ ਰੈਸਪੈਕਟ ਦੀ, ਇਹ ਬੀ ਬੀ ਏ ਕਰ ਰਹੀ ਹੈ ਪੀ ਟੀ ਸੀ ਕਾਲਜ, ਇਹਦਾ ਹੁਣ ਫਸਟ ਈਅਰ ਹੈ। ਅਮਿਤ ਸਚਦੇਵਾ, ਬਿਊਰੋ ਚੀਫ, ਲੁਧਿਆਣਾ, ਦਿਵਿਆ ਪੰਜਾਬ ਟੀਵੀ।